5 ਬੰਦੇ ਜੀ ਆਓ ਜੀ नहीं शौक करना शौक करना पठान पूरे देना ਪੂਰੇ ਦੇਣਾ ਜਿਹੜੇ ਜਵਾਨ ਆਪਣੇ ਨਾਲ ਨਹੀਂ ਮੈਨੇ ਇਹਨਾਂ ਦਾ ਨਾਮ ਚੁੱਪ ਕਰਕੇ ਸੁਣਾਓ ਬੈਠ ਰਹਾ ਹਾਂ ਜ਼ਿਆਦਾ ਇਸ ਨਾਲ ਬਾਤਾਂ ਨਹੀਂ ਕਰਾਂਗੇ ਸ਼ਾਦੇ ਹੁੰਦੇ ਸੰਗਲ ਬੜੇ ਵੱਡੇ ਨੂੰ ਸ਼ਾਦੇ ਆ ਓਏ ਸ਼ਾਦੇ ਚਲੋ ਰਾਜੇ ਤੇ ਟਾਇਰਾਂ ਦੀ ਹਵਾ ਕਢਾ ਦਿਆ ਜੇ ਟਾਇਰਾਂ ਦੀ ਹਵਾ ਘੱਟ ਕਰ ਦਿਆ ਇਹਦਾ ਟੱਪਣੀ ਬਹੁਤ ਹੈ ਅੱਗੋਂ ਪਾਣੀ ਬਿਲ ਤੱਕ ਦੀ ਸਹੀ